किसी होर सिद्धू वर्गिया मूसे वाले वर्गिया जा होर लली छली तुसी दब के आपदे विच रला लिया तो तुसी ये सोच लिया कि असी लखे सदाणी भी ना रला लांगे। मैं सरकारां दे उन्हां लीडरां नूं कहना चाहुंना कि लखा मरनी मरजू पर तुहाडा कदे गुलाम नहीं होगा, तुहाडे विच कदे नहीं रलूगा। जिन्ना मैं लखे नूं पढ़िया, जिन्ना मैं लवे रह के लखे दे देखिया, लखा ना कदे सिक्खी दे खिलाफ जा सकदा ते ना ही कदे औरतां दे खिलाफ जा सकदा, ना साडियां भैणां नूं बुरा भला कह सकदा। आ जिहड़ी सोनिया मान कहिंदी है कि लखे ने गोलियां चलातियां, मैं सोनिया मान नूं कहना चाहुंना कि जिन्नी इज्जत लखा औरतां दी करदा ना उन्नी तां तुसीं आपदे आप दी नहीं करदे होणे। जिन्नी लखा सधाणा औरतां दी इज्जत करदा, सरकारां नूं मैं कहना, लीडरां नूं कहना कि तुसीं आ मूसेवाल वर्गे जां होर जिन्ने भी आले दुआले साडे पंजाब दे गद्दार लोक ने उन्हां नूं तुसीं रला लिया दब के जां उन्हां दे परचे पा के उन्हां नूं आपदे मगर ला लिया, उन्हां विच्चों लखा सधाणा नहीं हैगा। ये जिहड़ी तुहाडी स्कीम चल रही है, एजेंसियां दी स्कीम चल रही है कि लखे नूं दब लांगे, पंजाब वास्ते बोलणो हटा लांगे, ये कदे नहीं हो सकदा। लखा पंजाब लई खड़िया है, पंजाबीयत लई खड़िया है, पंजाब दे लोकां लई खड़िया है, पंजाब दी किसानी लई खड़िया है। लखा खड़िया कित्थे नहीं पंजाब दे लोको, ये दसो। पंजाब दे लोकां नूं ये भी पता है कि लखा सधाणा की है ते सोनिया मान की है, इहदी देण है पंजाब नूं। लखे सधाणे ने यार पंजाबी दा मुद्दा, लखे सधाणे ने किसानी दा मुद्दा, साडी धरती दा मुद्दा, वातावरण दा मुद्दा, बेरोजगार मुंडिया दा मुद्दा, अध्यापकां दा मुद्दा। ओ भाई केड़ा मुद्दा जिहड़ा लखे सधाणे ने चक्किया नहीं? इन्हां मुद्दियां दे विच्चों लखे सधाणे ने हल भी बहुत मुद्दे करवाते। बहुत वड्डी देण है लखे सधाणे दी, बिना MLA बिना MP बिना किसे अहुदे तो धक्की फिरदा जट यार, सरकारां नूं नहीं रोक सकदे। आ लीडर दुक्की तिक्की दे लीडर नहीं रोक सकदे। जे तुसीं सोच लिया भी परचे करा के असीं लखे नूं दब लांगे, जेलां दे विच तां के लखे दी आवाज़ बंद हो जूगी? नहीं हो सकदी। जिद्दे तां लखे दे आ गल थाई नकबी दी सांह उहनों हट गया, उह तां गल वक्खरी है, उह तां असीं कह नहीं सकदे। जिन्ना मैं लवे रह के देखिया लखे दे, मैं गरंटी दिंदा यार लखे दी। पर आ सरकारां दूजे तीजे दिन यार कदे किसे तों इल्जाम, कदे किसे तों इल्जाम। पहला सिंघू बॉर्डर वाली जिहड़ी घटना सी उह सरकारां ने बनाई, जान बुझ के उलझाया गया। मैं उस घटना दे बिल्कुल नाल सी, कसमदीद गवाह। जे लखे सधाणे ने साढ़े नवीन भरा दे हथ तक भी लाया होवे, टच भी किया होवे, यार मैं देनदार हाँ, मैं सौ खाण नूं तैयार हाँ, गुरु घर वड़न नूं तैयार हाँ। जे हथ भी लाया होवे, नवीन भरा ने गल बाहर आके भी आखी है भी लखे सधाणे ने पुछ गिछ कीती है, पर दस्तार नहीं लहाई, कोई बाणा नहीं लाया। ते आह जिहड़े आ सोनिया मान गा रही है बिल्कुल झूठ, कह रही है कि रोडे भोने मोने। मैं कहना आ बादलां नालों दा लखा सधाणा लख गुणा चंगा है, आ बादलां नालों तेरे नालों, तेरे बादलां नालों लखा सधाणा लख गुणा चंगा जिहड़ा पंजाब लई लड़ रहा है। की करांगे उन्हां दस्तारां दीआं, दस्तारां दा आ जिहड़ियां कौम नूं बर्बाद कर गईआं, आ कौम नूं खा गईआं घुण वांगू, की करांगे उन्हां दा दस्सो यार। लाणता ने अज्ज मैं कलाकार भरावां नूं कहना चाहुंदा, जिहड़ी भी तुहाडी कोई कमेटी बणी है जां बणी है, सोनिया मान ते भाई सख्त तों सख्त फैसला लो। जेकर कलाकार भरा चाहुंदे ने असीं पंजाबी नूं बचाउणा, असीं विरसे नूं बचाउणा, फिर क्यों नहीं इकट्ठे हो के भाई सोनिया मान दे खिलाफ बोलदे? यार बंदा तुहाडे पिछे पंजाबी मां बोली नूं बचा रहा, सभ्याचार नूं बचा रहा, ते तुसीं अज्ज चुप हो के बह गए। कलाकार भरावां नूं कल्ले कल्ले नूं बोलना चाहीदा सोनिया मान दे खिलाफ, ते जिहड़ा उहदे नाल फिरदा उहदा कोई ਕੀ ਆ ਉਹਦਾ ਨਾਮ ਬਾਠ ਬੂਠ ਕੋਈ, ਉਹਨੂੰ ਵੀ ਲਾਹਨਤਾਂ ਪਾਉਣਾ। ਉਹ ਤੁਸੀਂ ਬਚਾਉਣਾ ਪੰਜਾਬ ਨੂੰ ਸੀ, ਤੇ ਤੁਸੀਂ ਜਿਹੜਾ ਪੰਜਾਬ ਨੂੰ ਬਚਾ ਰਿਹਾ ਉਹਦੇ ਲਾਹਨਤਾਂ ਪਾਉਣ ਲੱਗ ਗਏ। ਉਹ ਤੇ ਮਤਲਬ ਏਜੰਸੀਆਂ ਵੱਲੋਂ ਤੁਸੀਂ ਲੈ ਕੇ ਚਾਰ ਛਿੱਲੜ ਉਹਦੇ ਗੇਮਾਂ ਪਾਉਣ ਲੱਗ ਗਏ। ਐਂ ਗੇਮਾਂ ਨਹੀਂ ਪਾਉਣੀਆਂ ਪੈਣੀਆਂ ਪੁੱਤ, ਐਂ ਗੇਮਾਂ ਨਹੀਂ ਪੈਣੀਆਂ ਲੱਖੇ ਤੇ। ਲੱਖਾ ਸ਼ੇਰ ਹੈ, ਸ਼ੇਰ ਰਹੂਗਾ, ਪੰਜਾਬ ਦੀ ਲੜਾਈ ਲੜ ਰਿਹਾ, ਲੜੂਗਾ, ਅਸੀਂ ਨਾਲ ਹਾਂ। ਪਰ ਆਹ ਮੈਂ ਲੀਡਰਾਂ ਨੂੰ ਕਹਿਣਾ ਚਾਹੁੰਦਾ, ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਲੋਕੋ, ਇੱਕ ਪਾਸੇ ਅਕਾਲੀ ਕਾਂਗਰਸ ਦੀਆਂ ਸਰਕਾਰਾਂ ਦੇਖ ਲਓ, ਇੱਕ ਪਾਸੇ ਲੱਖਾ ਦੇਖ ਲਓ, ਤੁਸੀਂ ਆਪ ਵੀ ਨਿਮੇੜਾ ਕਰ ਦਿਓ ਕਿ ਲੱਖਾ ਪੰਜਾਬ ਲਈ ਲੜ ਰਿਹਾ ਜਾਂ ਇਹ ਸਰਕਾਰਾਂ ਲੜ ਰਹੀਆਂ ਨੇ। ਹੁਣ ਤੱਕ ਕਾਂਗਰਸ ਨੇ ਕਿੰਨਾ ਘਾਣ ਕੀਤਾ, ਹੁਣ ਤੱਕ ਅਕਾਲੀ ਬਾਦਲਾਂ ਨੇ ਕਿੰਨਾ ਘਾਣ ਕੀਤਾ ਪੰਜਾਬ ਦਾ, ਤੁਸੀਂ ਆਪ ਦੇਖ ਲਓ ਕਿ ਲੱਖਾ ਖਰਾਬ ਹੈ ਜਾਂ ਆਹ ਸਰਕਾਰਾਂ ਖਰਾਬ ਨੇ, ਤੁਸੀਂ ਆਪ ਨਿਮੇੜਾ ਕਰ ਦਿਓ ਯਾਰ। ਤੀਜੇ ਦਿਨ ਕੋਈ ਲੱਲੀ ਛੱਲੀ ਉੱਠ ਖੜਦੀ ਹੈ, ਆਪ ਫੇਮਸ ਹੋਣ ਦੇ ਮਾਰੇ ਲੱਖੇ ਤੇ ਇਲਜ਼ਾਮ ਲਾ ਦਿੰਦੇ ਨੇ। ਉਹ ਏਦਾਂ ਏਦਾਂ ਫੇਮਸ ਨਹੀਂ ਹੋਇਆ ਜਾਣਾ,
ਇਦਾਂ ਫੇਮਸ ਨਹੀਂ ਹੋਇਆ ਜਾਣਾ। ਦਮ ਰੱਖੋ, ਗਾਓ ਚੰਗੇ ਗੀਤ, ਲੋਕ ਆਪ ਵੀ ਸਾਨੂੰ ਹੱਥਾਂ 'ਤੇ ਚੱਕ ਲੈਣਗੇ। ਗਾਓ ਚੰਗੇ ਗੀਤ ਗਾਓ, ਹੈਗੇ ਨੇ ਸਾਡੇ ਭਰਾ ਚੰਗੇ ਗੀਤ ਗਾਉਣ ਵਾਲੇ, ਕਨਵਰ ਗਰੇਆਲ ਵਰਗੇ, ਆ ਸਰਤਾਜ ਵਰਗੇ, ਬਹੁਤ ਜਿਨ੍ਹਾਂ ਨੇ ਲੋਕ ਜਿਨ੍ਹਾਂ ਨੂੰ ਪਿਆਰ ਕਰਦੇ ਨੇ ਹੱਥਾਂ 'ਤੇ ਚੱਕਦੇ ਨੇ। ਪਰ ਜੇ ਤੁਸੀਂ ਗੰਦ ਗਾਓਗੇ, ਗੰਦ ਗਾ ਕੇ ਇੱਕ ਗਾਣਾ ਚੰਗਾ ਕੱਢ ਦੋਗੇ, ਤੁਸੀਂ ਕਹੋਗੇ ਵੀ ਅਸੀਂ ਉੱਪਰ ਵਗ ਜਾਂਗੇ, ਐਂ ਨਹੀਂ ਜਾ ਸਕਦੇ। ਗਾਓ ਚੰਗੇ ਗੀਤ ਗਾਓ, ਲੋਕ ਚੱਕਣਗੇ ਹੱਥਾਂ 'ਤੇ ਤੁਹਾਨੂੰ। ਪਰ ਯਾਰ ਤੁਸੀਂ ਪੰਜਾਬ ਨਾਲ ਗਦਾਰੀ ਕਰ ਰਹੇ ਹੋ ਇਹਨਾਂ ਸਰਕਾਰਾਂ ਨਾਲ ਰਲ ਕੇ। ਲੱਖਾਂ ਜੇ ਪੰਜਾਬ ਲਈ ਲੜ ਰਿਹਾ, ਸਾਡੇ ਜਵਾਕਾਂ ਦੀ ਲੜਾਈ ਲੜ ਰਿਹਾ, ਸਾਡੇ ਭਵਿੱਖ ਦੀ ਲੜਾਈ ਲੜ ਰਿਹਾ, ਵਾਤਾਵਰਨ ਦੀ, ਪੰਜਾਬੀ ਮਾਂ ਬੋਲੀ ਦੀ, ਅਤੇ ਪੂਰੇ ਪੰਜਾਬ ਨੂੰ ਬਚਾਉਣ ਦੀ ਲੜਾਈ ਲੜ ਰਿਹਾ, ਅਤੇ ਤੁਸੀਂ ਚਾਰ ਸਿੱਲੜ ਲੈ ਕੇ ਲੱਖੇ 'ਤੇ ਇਲਜ਼ਾਮ ਲਵਾਓਗੇ, ਆਪਦੇ ਆਪ ਚਲਵਾ ਕੇ ਤੁਸੀਂ ਗੋਲੀਆਂ, ਅਤੇ ਤੁਸੀਂ ਕਹੋਗੇ ਕਿ ਲੱਖੇ ਨੇ ਗੋਲੀਆਂ ਚਲਾਤੀਆਂ। ਲੱਖਾ ਉਸ ਟਾਈਮ ਮੌੜ ਹਲਕੇ ਦੇ ਵਿੱਚ ਵਰਕ ਕਰਦਾ ਫਿਰਦਾ ਸੀ ਜਿਸ ਟਾਈਮ ਤੁਸੀਂ ਇਹ ਸਾਰੀ ਘਟਨਾ ਘਟੀ ਹੈ। ਯਾਰ ਤੁਸੀਂ ਬਣਾ ਕੇ ਆਪਦੇ ਕੋਲੋਂ ਸਾਰੀਆਂ ਗੱਲਾਂ ਬਾਤਾਂ ਲਾ ਦਿੰਦੇ ਹੋ ਲੱਖੇ ਦੇ ਇਲਜ਼ਾਮ। ਲੱਖਾ ਹੈ ਨਹੀਂ ਦੱਬਦਾ, ਕਿਉਂਕਿ ਉਹ ਦੱਬਣ ਵਾਲੀ ਚੀਜ਼ ਹੀ ਨਹੀਂ ਯਾਰ। ਆਹ ਹੋਰ ਲੱਲੀਆਂ ਛੱਲੀਆਂ ਦੱਬਦੀਆਂ ਹੋਣੀਆਂ, ਲੱਲੀਆਂ ਛੱਲੀਆਂ ਤੁਸੀਂ ਦੇਖ ਲਿਆ ਹੋਣੀਆਂ, ਦੱਬਦੀਆਂ ਹੋਣੀਆਂ। ਕਿਸੇ ਨੂੰ ਕਾਂਗਰਸ ਲੈ ਗਈ, ਕਿਸੇ ਨੂੰ ਬੀਜੇਪੀ ਲੈ ਗਈ, ਆਉਣ ਵਾਲੇ ਦਿਨਾਂ 'ਚ ਵੀ ਲੱਲੀਆਂ ਛੱਲੀਆਂ ਜਾਣਗੀਆਂ ਬੀਜੇਪੀ 'ਚ, ਆਹ ਢੀਂਡਸੇ ਵਰਗੇ, ਆ ਚੰਦੂ ਮਾਜਰੇ ਵਰਗੇ, ਆਹ ਕੈਪਟਨ ਵਰਗੇ, ਪਰ ਲੱਖੇ ਨੂੰ ਨਹੀਂ ਦਬਾ ਸਕਦੇ। ਭੁੱਲ ਜਾਓ, ਲੀਡਰ ਭੁੱਲ ਜਾਣਾ ਕਿ ਤੁਸੀਂ ਲੱਖੇ 'ਤੇ ਪਰਚੇ ਪਵਾ ਕੇ ਲੱਖੇ ਨੂੰ ਦੱਬ ਲਓਗੇ, ਕਦੇ ਨਹੀਂ ਹੋ ਸਕਦਾ। ਨਾ ਉਹ ਪਹਿਲਾਂ ਕਦੇ ਦਬਿਆ ਅਤੇ ਨਾ ਉਹਨੇ ਦਬਣਾ। ਅਤੇ ਮੈਂ ਹੱਥ ਜੋੜਦਾ ਪੰਜਾਬ ਦੇ ਲੋਕਾਂ ਨੂੰ ਕਿ ਸੱਚ ਦਾ ਸਾਥ ਦਿਓ ਭਰਾਵੋ। ਜਿਹੜਾ ਬੰਦਾ ਆਪਦਾ ਘਰ ਪਰਿਵਾਰ ਛੱਡ ਕੇ ਪੰਜਾਬ ਦੀ ਲੜਾਈ ਲੜ ਰਿਹਾ, ਪਹਿਲਾਂ ਪੰਜਾਬ ਕਿਸਾਨੀ ਦੇ ਲਈ ਇੰਨੇ ਪਰਚੇ ਪੈ ਗਏ, ਜਵਾਨਤਾ ਤੱਕ ਨਹੀਂ ਹੋਈਆਂ ਸੀ, ਟਾਈਮ ਬ੍ਰਾਂਚ ਦੇ ਵਿੱਚ 10-10 ਅਫਸਰ ਬਹਿੰਦੇ ਸੀ ਲੱਖੇ ਨੂੰ ਸਵਾਲ ਪੁੱਛਣ ਦੇ ਲਈ। ਉਹ ਜਿਹੜਾ ਬੰਦਾ ਉੱਥੇ ਨਹੀਂ ਦਬਿਆ, ਉਹ ਤੁਹਾਡੀ ਖਾਤਰ ਪਰਚੇ ਪਵਾ ਲਏ, ਤੁਹਾਡੀ ਖਾਤਰ ਜੇਲ੍ਹਾਂ ਕੱਟ ਲਈਆਂ, ਉਹ ਯਾਰ ਤੁਸੀਂ ਅੱਜ ਸੋਨੀਆ ਮਾਨ ਪਿੱਛੇ ਲੱਗ ਕੇ ਉਹਨੂੰ ਬਦਨਾਮ ਕਰੋਗੇ। ਜਿਹੜੀ ਸੋਨੀਆ ਮਾਨ ਨੇ ਹੁਣ ਤੱਕ ਗਾਂਧੀ ਪਾਇਆ, ਇੱਕ ਗਾਣਾ ਚੰਗਾ ਕੱਢ ਕੇ ਭੈਣੇ ਐਂ ਨਹੀਂ ਉੱਪਰ ਚੜਿਆ ਜਾਂਦਾ। ਲੱਖੇ ਨੂੰ ਬਦਨਾਮ ਕਰਕੇ ਨਹੀਂ ਐਂ ਤੁਸੀਂ ਉੱਪਰ ਚੜ ਸਕਦੇ। ਲੱਖੇ ਵਰਗਾ ਬਣਨਾ ਬਹੁਤ ਔਖਾ ਹੈ। ਜਿਹੜਾ ਆਉਂਦਾ ਲੱਖਾ ਲੱਖਾ ਲੱਖਾ, ਭਾਈ ਯਾਰ ਬਚਾ ਲੈਣ ਦਿਓ ਪੰਜਾਬ ਨੂੰ, ਏ ਬਚ ਲੈਣ ਦਿਓ ਪੰਜਾਬ ਨੂੰ। ਕਿਉਂ ਤੁਸੀਂ ਗਦਾਰ ਬਣਦੇ ਹੋ ਇਹਨਾਂ ਪਾਰਟੀਆਂ ਨਾਲ ਰਲ ਕੇ? ਕਿਉਂ ਇਹਨਾਂ ਲੀਡਰਾਂ ਪਿੱਛੇ ਲੱਗ ਕੇ ਲੱਖੇ ਨੂੰ ਬਦਨਾਮ ਕਰਦੇ ਹੋ? ਬਚਾ ਲਓ ਪੰਜਾਬ ਨੂੰ, ਬੱਚਿਆਂ ਦਾ ਵਾਸਤਾ, ਤੁਹਾਡੇ ਬੱਚਿਆਂ ਦਾ ਵਾਸਤਾ, ਪੰਜਾਬ ਦੇ ਪੰਜਾਬ ਦਾ ਉਜਾੜਾ ਕਰ ਦੇਣਾ ਇਹਨਾਂ ਲੀਡਰਾਂ ਨੇ, ਇਹਨਾਂ ਅਕਾਲੀਆਂ ਕਾਂਗਰਸੀਆਂ ਨੇ ਪੰਜਾਬ ਦੀ ਧਰਤੀ ਨੂੰ ਬੰਜਰ ਬਣਾ ਦੇਣਾ ਇਹਨਾਂ ਅਕਾਲੀਆਂ ਕਾਂਗਰਸੀਆਂ ਨੇ। ਆਹ ਬਿੱਲ ਲਿਆਉਣ ਦੇ ਵਿੱਚ ਕਿਹਦਾ ਹੱਥ ਸੀ? ਇਹਨਾਂ ਅਕਾਲੀਆਂ ਕਾਂਗਰਸੀਆਂ ਦਾ ਸੀ। ਲੁੱਟ ਕੇ ਖਾ ਗਏ, ਉਹ ਸਾਡੇ ਬੱਚੇ ਬਾਹਰ ਜਾਈ ਜਾਂਦੇ ਨੇ। ਜੇ ਲੱਖਾਂ ਸਦਾਣੇ ਨੇ ਨਾ ਮੁੱਦਾ ਚੱਕਦਾ ਤਾਂ ਮਾੜਾ ਹੈ, ਸਾਡੀ ਧਰਤੀ ਜ਼ਹਿਰੀਲੀ ਹੋਈ ਜਾਂਦੀ ਹੈ, ਲੱਖਾ ਧਰਤੀ ਨਹੀਂ ਬੋਲਦਾ ਮਾੜਾ ਹੈ, ਪੰਜਾਬੀ ਮਾਂ ਬੋਲੀ ਸਕੂਲਾਂ ਦੇ ਵਿੱਚੋਂ ਖਤਮ ਕੀਤੀ ਜਾ ਰਹੀ ਹੈ, ਅਤੇ ਲੱਖਾ ਉਹਨੂੰ ਬਚਾਉਂਦਾ ਉਹ ਮਾੜਾ ਹੈ, ਬੇਰੁਜ਼ਗਾਰੀ ਨੂੰ ਖਤਮ ਕਰਨ ਦੇ ਲਈ ਬੋਲਦਾ ਲੱਖਾ ਮਾੜਾ ਹੈ। ਯਾਰ ਮੈਂ ਲਾਹਨਤਾਂ ਪਾਉਣਾ ਤੁਹਾਡੇ 'ਤੇ ਇੱਦਾਂ ਦੇ ਲੋਕਾਂ ਦੇ ਜਿਹੜੇ ਚਾਰ ਛਿੱਲੜ ਲੈ ਕੇ ਵਿਕ ਜਾਂਦੇ ਨੇ ਨਾ, ਸਰਕਾਰਾਂ ਦੇ ਗੋਲੇ ਬਣ ਜਾਂਦੇ ਨੇ, ਇਹਨਾਂ ਸਰਕਾਰਾਂ ਦੇ ਥੱਲੇ ਲੱਗ ਕੇ ਨਾ ਤਲਬੇ ਚੜ੍ਹਦੇ ਨੇ। ਜਿਹੜੇ ਚੰਦ ਸਿੱਲੜ ਤੁਸੀਂ ਪੰਜਾਬ ਨੂੰ ਬਰਬਾਦ ਕਰਨ ਵਾਸਤੇ ਲਾਓਗੇ ਨਾ, ਉਹ ਚੰਦ ਸਿੱਲੜ ਤੁਹਾਨੂੰ ਬਰਬਾਦ ਕਰ ਦੇਣਗੇ, ਪੰਜਾਬੀਓ ਬਰਬਾਦ ਕਰ ਦੇਣਗੇ। ਮੈਂ ਤੁਹਾਨੂੰ ਕਹਿਣਾ, ਜਿਹੜੇ ਵੀ ਲੋਕ ਚੰਦ ਸਿੱਲੜਾਂ ਵਾਸਤੇ ਪੰਜਾਬ ਲਈ ਲੜਨ ਵਾਲੇ ਯੋਧਿਆਂ ਦੇ ਪਿੱਛੇ ਲੱਗਣਗੇ, ਬਦਨਾਮ ਕਰਨਗੇ ਉਹਨਾਂ ਯੋਧਿਆਂ ਨੂੰ, ਉਹ ਚੰਦ ਸਿੱਲੜ ਤੁਹਾਡੀ ਜ਼ਿੰਦਗੀ ਬਰਬਾਦ ਕਰਨਗੇ, ਯਾਦ ਰੱਖਿਓ। ਚੰਦ ਸਿੱਲੜਾਂ ਨਾਲ ਤੁਸੀਂ ਆਪਦਾ ਘਰ ਤਾਂ ਅਮੀਰ ਕਰ ਸਕਦੇ ਹੋ, ਪਰ ਸਾਡਾ ਪੰਜਾਬ ਨਹੀਂ ਬਚਾ ਸਕਦੇ। ਤੁਸੀਂ ਆਪਦੇ ਸ਼ੌਕ ਦਾ ਪੂਰੇ ਕਰ ਸਕਦੇ ਹੋ, ਪਰ ਪੰਜਾਬ ਦਾ ਭਵਿੱਖ ਨਹੀਂ ਬਚਾ ਸਕਦੇ। ਇਹ ਚੰਦ ਸਿੱਲੜ ਤੁਹਾਨੂੰ ਲੈ ਕੇ ਡੁੱਬਣਗੇ ਪੰਜਾਬੀਓ, ਜਿਹੜੇ ਚੰਦ ਸਿੱਲੜ ਲੈ ਕੇ ਤੁਸੀਂ ਪੰਜਾਬ ਨੂੰ ਵੇਚ ਦਿੰਦੇ ਹੋ, ਪੰਜਾਬ ਲਈ ਵੋਟਾਂ ਨੂੰ ਵੇਚ ਦਿੰਦੇ ਹੋ, ਪੰਜਾਬ ਦੀ ਬੇਰੁਜ਼ਗਾਰੀ ਨੂੰ, ਜਵਾਨੀ ਨੂੰ, ਪੰਜਾਬ ਦੇ ਪਾਣੀਆਂ ਨੂੰ, ਪੰਜਾਬ ਦੀ ਧਰਤੀ ਨੂੰ ਵੇਚ ਦਿੰਦੇ ਤੁਸੀਂ ਚਾਰ ਸਿੱਲੜ ਲੈ ਕੇ। ਯਾਰ ਲਾਹਨਤਾਂ ਨੇ ਤੁਹਾਡੇ 'ਤੇ ਜਿਹੜੇ ਇਹੋ ਜਿਹੇ ਲੋਕ, ਗਦਾਰ ਲੋਕ ਇਸ ਧਰਤੀ ਦੇ ਪੈਦਾ ਹੋਏ, ਅਤੇ ਇਸ ਧਰਤੀ ਦੀ ਖਾਤਰ ਵਾਸਤਾ ਪਾਉਣਾ ਮੈਂ ਤੁਹਾਨੂੰ, ਸਾਡੇ ਪੰਜਾਬ ਦੀ ਖਾਤਰ ਵਾਸਤਾ ਪਾਉਣਾ। ਨਾ ਕਰੋ ਯਾਰ ਇਹਨਾਂ, ਨਾ ਕਰੋ ਸਕੀਮਾਂ ਚੰਗੇ ਲੋਕਾਂ ਲਈ, ਨਾ ਲੱਗੋ ਸਰਕਾਰਾਂ ਨਾਲ, ਕਿਉਂਕਿ ਸਰਕਾਰਾਂ ਚਾਹੁੰਦੀਆਂ ਨੇ ਜੇ ਅੱਜ ਇੱਕ ਲੱਖਾ ਹੈ ਤਾਂ ਕੱਲ੍ਹ ਨੂੰ ਲੱਖਾਂ ਲੱਖੇ ਹੋਣਗੇ। ਇੱਥੇ ਲੱਖੇ ਦੀ ਆਵਾਜ਼ ਪੂਰੇ ਪੰਜਾਬ 'ਚ ਜਾਂਦੀ ਹੈ, ਨੌਜਵਾਨੀਆਂ 'ਚ ਮਗਰ ਲੱਗੀ ਹੋਈ ਹੈ। ਸਰਕਾਰਾਂ ਚਾਹੁੰਦੀਆਂ ਨੇ ਕਿ ਅਸੀਂ ਲੱਖੇ ਨੂੰ ਦੱਬ ਲਈਏ ਜਾਂ ਫਿਰ ਆਪਦੇ ਨਾਲ ਲਾ ਲਈਏ, ਪਰ ਇਹ ਦੋਵੇਂ ਚੀਜ਼ਾਂ ਨਹੀਂ ਹੋ ਸਕਦੀਆਂ, ਇਹ ਦੋਵੇਂ ਚੀਜ਼ਾਂ ਨਾਮੁਮਕਿਨ ਨੇ। ਮੈਂ ਕਾਂਗਰਸ ਨੂੰ ਵੀ ਕਹਿਣਾ, ਅਕਾਲੀਆਂ ਨੂੰ ਵੀ ਕਹਿਣਾ ਕਿ ਨਾ ਤਾਂ ਲੱਖਾ ਤੁਹਾਡੇ 'ਚ ਰਲ ਸਕਦਾ, ਅਤੇ ਨਾ ਲੱਖੇ ਨੂੰ ਤੁਸੀਂ ਦੱਬ ਸਕਦੇ ਹੋ। ਇਹ ਜਿਹੜੇ ਸਾਰੇ ਤੁਹਾਡੇ ਭੁਲੇਖੇ ਨੇ, ਇਹ ਆਉਣ ਵਾਲੇ ਦਿਨਾਂ 'ਚ ਨਿਕਲ ਜਾਣਗੇ। ਮੌੜ ਹਲਕੇ ਦੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਖੜ ਜਾਓ ਯਾਰ ਯੋਧੇ ਨਾਲ, ਅਸੀਂ ਸੰਗਰੂਰ ਤੋਂ ਹਾਂ, ਆਹ ਇੱਕ ਦੋ ਦਿਨਾਂ ਦੇ ਵਿੱਚ ਮੌੜ ਹਲਕੇ ਜਾ ਜਾਂਗੇ, ਜਿੰਨਾ ਟਾਈਮ
ਸਾਡੇ ਭਰਾ ਦੀਆਂ ਵੋਟਾਂ ਨਹੀਂ ਖਤਮ ਹੁੰਦੀਆਂ ਜਿੱਦਾਂ ਨਹੀਂ ਅਸੀਂ ਵਾਪਸ ਨਹੀਂ ਜਾਂਦੇ ਯਾਰ। ਅਸੀਂ ਪੰਜਾਬ ਲਈ ਤੁਰੇ ਹੋਏ ਹਾਂ ਯਾਰ, ਉੱਥੇ ਕੰਮ ਛੱਡੀ ਫਿਰਦੇ ਹਾਂ ਯਾਰ। ਸਾਨੂੰ ਦੀਨ ਹੈ ਕੁਛ ਲੱਖੇ ਚੋਂ ਵੀ ਪੰਜਾਬ ਨੂੰ ਬਚਾਊਗਾ ਯਾਰ, ਪੰਜਾਬ ਦੀ ਜਵਾਨੀ ਲਈ ਯਾਰ ਤੁਰਿਆ ਹੋਇਆ, ਪੰਜਾਬ ਲਈ ਤੁਰਿਆ ਹੋਇਆ। ਅਤੇ ਤੁਸੀਂ ਚੰਦ ਸੇਲੜ ਲੈ ਕੇ ਇਹਨਾਂ ਲੀਡਰਾਂ ਤੋਂ, ਇਹਨਾਂ ਲੀਡਰਾਂ ਦੇ ਦੱਲੇ ਬਣ ਕੇ ਤੁਸੀਂ ਲੱਖੇ ਨੂੰ ਬਦਨਾਮ ਕਰਨ ਤੁਰ ਪੈਂਦੇ ਹੋ। ਮੈਂ ਮੇਰੀ ਭੈਣ ਸੋਨੀਆ ਮਾਨ ਨੂੰ ਕਹਿਣਾ ਚਾਹੁੰਦਾ ਅਤੇ ਉਹਦੀ ਮਾਤਾ ਜੀ ਨੂੰ ਕਿ ਤੁਸੀਂ ਪਹਿਲਾਂ ਰਾਇਤਾ ਕਰ ਲੈਂਦੇ। ਸੋਨੀਆ ਮਾਨ ਕੁਛ ਹੋਰ ਬੋਲੀ ਜਾਂਦੀ ਹੈ ਅਤੇ ਆਹ ਜਿਹੜੀ ਮਾਤਾ ਸਾਡੀ ਉਹ ਕੁਛ ਹੋਰ ਬੋਲੀ ਜਾਂਦੀ ਹੈ। ਯਾਰ ਇਕੱਠੇ ਬਹਿ ਕੇ ਰਾਇਤਾ ਕਰ ਲੈਂਦੇ ਕਿ ਕਿਵੇਂ ਰਾਏ ਬਣਾਈਏ, ਕਿਵੇਂ ਦੱਬਿਆ ਜਾਊ। ਇਹ ਸਬੂਤ ਸਾਰੇ ਸਾਹਮਣੇ ਆ ਜਾਣਗੇ। ਪੁਲਿਸ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਜਾਂਚ ਕਰੋ, ਜਾਂਚ ਦਾ ਵਿਸ਼ਾ ਹੈ। ਇਹਨੇ ਚਲਾਈਆਂ ਨੇ ਗੋਲੀਆਂ, ਫੜੋ ਅਗਲੇ ਨੂੰ। ਲੱਖਾ ਯਾਰ ਮੋੜ ਹਲਕੇ ਤੁਰਿਆ ਫਿਰਦਾ। ਕੱਲ੍ਹ ਮੇਰੀ ਭੈਣ ਦਾ ਵਿਆਹ ਸੀ, ਮੇਰੀ ਭੈਣ ਦੇ ਵਿਆਹ ਦੇ ਵਿੱਚ ਲੱਖਾ ਆ ਕੇ ਗਿਆ, ਲੱਖਾ ਆ ਕੇ ਗਿਆ। ਸਾਰਾ ਦਿਨ ਤਾਂ ਇੱਥੇ ਸੀ ਉਹ, ਕਿਹੜੇ ਵੇਲੇ ਉਹਨੇ ਗੋਲੀਆਂ ਚਲਾ ਦੀਆਂ। ਉਹ ਬਿਨਾਂ ਗੱਲ ਤੋਂ ਚੱਕ ਕੇ ਇਲਜ਼ਾਮ ਲਾ ਦੇਣੇ ਯਾਰ, ਬਿਨਾਂ ਗੱਲ ਕਿਸੇ ਬੰਦੇ ਨੂੰ ਬਦਨਾਮ ਕਰਨਾ ਬਹੁਤ ਵੱਡੀਆਂ ਗਲਤ ਗੱਲਾਂ ਨੇ। ਤੁਸੀਂ ਪੰਜਾਬ ਨਾਲ ਗਦਾਰੀ ਕਰ ਰਹੇ ਹੋ। ਲੱਖੇ ਨੂੰ ਜਿਹੜਾ ਬੰਦਾ ਬਦਨਾਮ ਕਰਦਾ ਉਹ ਪੰਜਾਬ ਨੂੰ ਡੋਬ ਰਿਹਾ, ਯਾਦ ਰੱਖਿਓ। ਇਹਨਾਂ ਅਕਾਲੀਆਂ ਕਾਂਗਰਸੀਆਂ ਪਿੱਛੇ ਲੱਖੇ ਅਤੇ ਇੱਕ ਦੋ ਕੁ ਚੈਨਲ ਜੇ ਨੇ ਜਿਹੜੇ ਜਾ ਕੇ ਥੁੰਨੀ ਜਾਂਦੇ ਨੇ ਮੂੰਹਾਂ ਦੇ ਵਿੱਚ ਆ ਮੈਂ ਕਹੇ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਯਾਰ ਤੁਸੀਂ ਪੰਜਾਬ ਨੂੰ ਡੋਬਣ ਦੇ ਵਿੱਚ ਪੂਰਾ ਯੋਗਦਾਨ ਦੇ ਰਹੇ ਹੋ। ਅੱਜ ਤੁਸੀਂ ਆ ਡੇਲੀ ਪੋਸਟ ਵਾਲੇ, ਅੱਜ ਤੁਸੀਂ ਆ ਬਾਦਲਾਂ ਦੇ ਦਲਾਲ ਬਣ ਕੇ ਨਾ ਤੁਸੀਂ ਪੰਜਾਬ ਨੂੰ ਡੋਬ ਰਹੇ ਹੋ। ਚੰਗੇ ਬੰਦਿਆਂ ਨੂੰ ਤੁਸੀਂ ਉੱਪਰ ਲੈ ਕੇ ਆਉਣਾ ਸੀ, ਪਰ ਤੁਸੀਂ ਚੰਗੇ ਬੰਦਿਆਂ ਦੇ ਖਿਲਾਫ ਹਰ ਖਬਰਾਂ ਭਾਲੀ ਜਾਂਦੇ ਹੋ, ਭਾਲੀ ਜਾਂਦੇ ਹੋ। ਸਾਨੂੰ ਐਂ ਹੁੰਦਾ ਵੀ ਕਦੋਂ ਯਾਰ ਲੱਖੇ ਦੇ ਖਿਲਾਫ ਖਬਰ ਤੇ ਆਵੇ ਅਤੇ ਅਸੀਂ ਚੱਕ ਕੇ ਮਹਿਕ ਜਾਈਏ। ਤੁਹਾਡੇ ਕੋਲ ਸਾਰਾ ਦਿਨ ਇਹੀ ਕੰਮ ਰਹਿ ਗਿਆ ਬਸ। ਪਹਿਲਾਂ ਵੀ ਸਾਨੂੰ ਗਦਾਰਾਂ ਨੇ ਮਾਰਿਆ ਅਤੇ ਹੁਣ ਵੀ ਸਾਨੂੰ ਗਦਾਰ ਮਾਰ ਰਹੇ ਨੇ। ਪੰਜਾਬੀਓ ਯਾਦ ਰੱਖੋ, ਗਦਾਰਾਂ ਅਤੇ ਸਰਦਾਰਾਂ ਵਿੱਚ ਫਰਕ ਪਤਾ ਕਰ ਲਓ, ਤੁਹਾਨੂੰ ਆਪੀ ਤੁਹਾਡਾ ਪੰਜਾਬ ਬਚ ਜੂਗਾ। ਗਦਾਰਾਂ ਅਤੇ ਸਰਦਾਰਾਂ ਵਿੱਚ ਜਿੱਥੇ ਫਰਕ ਦਾ ਪਤਾ ਲੱਗ ਗਿਆ ਸੋ ਤੁਸੀਂ ਪੰਜਾਬ ਬਚਾ ਲਓਗੇ ਯਾਰ। ਆ ਗਦਾਰਾਂ ਦੇ ਪਿੱਛੇ ਨਾ ਲੱਗੋ, ਗਦਾਰਾਂ ਪਿੱਛੇ ਲੱਗ ਕੇ ਵੋਟਾਂ ਨਾ ਵੇਚੋ, ਗਦਾਰਾਂ ਪਿੱਛੇ ਲੱਗ ਕੇ ਲੱਖੇ ਵਰਗਿਆਂ ਨੂੰ ਨਾ ਬਦਨਾਮ ਕਰੋ, ਜਿਹੜੇ ਆਪਦੇ ਘਰ ਛੱਡੀ ਬੈਠੇ ਨੇ, ਜਿਹੜੇ ਆਪਦੇ ਬੱਚੇ ਛੱਡੀ ਬੈਠੇ ਨੇ, ਉਹ ਜਿਹੜਾ ਪੰਜਾਬੀ ਮਾਂ ਬੋਲੀ ਲਈ ਜੇਲ੍ਹ ਕੱਟੀ ਬੈਠਾ। ਅਤੇ ਤੁਸੀਂ ਅੱਜ ਪ੍ਰੋਪੋਗੰਡਾ ਕਰਕੇ ਚੰਦ ਸੇਲਣਾ ਦੀ ਖਾਤਰ, ਆਪਦੀ ਚੜ੍ਹਾਈ ਦੀ ਖਾਤਰ ਲੱਖੇ ਨੂੰ ਬਦਨਾਮ ਕਰਦੇ ਹੋ। ਲਾਹਨਤਾਂ ਨੇ ਥੂਹਾ ਤੁਹਾਡੇ 'ਤੇ, ਇਹੋ ਜਿਹੀ ਤੁਹਾਡੀ ਗਾਇਕੀ 'ਤੇ, ਇਹੋ ਜਿਹੇ ਤੁਹਾਡੇ ਕਿਰਦਾਰਾਂ 'ਤੇ, ਇਹੋ ਜਿਹੇ ਤੁਹਾਡੇ ਯਾਰ ਆਹ ਚੰਦ ਸੇਲਣਾ 'ਤੇ, ਜਿਹੜੇ ਤੁਸੀਂ ਚੰਦ ਸੇਲਣ ਲੈ ਕੇ ਲੱਖੇ ਨੂੰ ਬਦਨਾਮ ਕਰਨ ਲੱਗੇ ਹੋ। ਮੈਂ ਬੀਬਾ ਨੂੰ ਕਹਿਣਾ ਚਾਹੁੰਦਾ, ਬੀਬਾ ਜੀ ਚੰਗੇ ਗੀਤ ਕੱਢੋ, ਅਸੀਂ ਸਪੋਰਟ ਕਰਾਂਗੇ। ਚੰਗੇ ਗੀਤ ਕੱਢੋ, ਲੋਕਾਂ 'ਚ ਚੰਗੇ ਗੀਤ ਲੈ ਕੇ ਆਓ, ਲੋਕਾਂ ਨੂੰ ਕੋਈ ਰਾਹ ਪਾਓ, ਸੁਨੇਹਾ ਦਿਓ। ਅਤੇ ਤੁਸੀਂ ਕਰ ਕੀ ਰਹੇ ਹੋ? ਤੁਸੀਂ ਕਰ ਰਹੇ ਹੋ ਜਾਣ ਬੁੱਝ ਕੇ ਲੱਖੇ ਦੇ ਖਿਲਾਫ ਬੋਲ ਕੇ ਵੀ ਉੱਧਰੋਂ ਪਬਲਿਕ ਸਿਟੀ ਮਿਲ ਜੂਗੀ। ਐ ਨਹੀਂ ਤੁਸੀਂ ਉੱਪਰ ਜਾ ਸਕਦੇ, ਹੇਠਾਂ ਆਓਗੇ, ਗੁਲਾਬ ਤੁਹਾਡਾ ਗਿਰੂਗਾ। ਮੈਂ ਸੋਨੀਆ ਮਾਨ ਨੂੰ ਕਹਿਣਾ ਚਾਹੁੰਦਾ, ਬੀਬਾ ਜੀ ਕਮੈਂਟਾਂ ਦੇ ਵਿੱਚ ਚੈੱਕ ਕਰ ਲਿਆ ਕਰੋ, ਕਮੈਂਟਾਂ ਦੇ ਵਿੱਚ ਲੋਕ ਕੀ ਕਹਿੰਦੇ ਨੇ ਕਿ ਲੱਖਾ ਚੰਗਾ ਜਾਂ ਤੁਸੀਂ ਚੰਗੇ ਹੋ। ਇਕੱਲਾ ਬੋਲਣਾ ਹੀ ਸੌਖਾ ਹੈ, ਬੋਲ ਕੇ ਭਰਾ ਹੋ ਜਾਂਦੇ ਹਾਂ, ਪਰ ਨੀਚੇ ਕਮੈਂਟਾਂ ਦੇ ਵਿੱਚ ਪਤਾ ਲੱਗਦਾ ਕਿ ਕੌਣ ਸਹੀ ਹੈ ਕੌਣ ਗਲਤ ਹੈ। ਮੈਂ ਇਸ ਘਟਨਾ ਦੀ ਨਿੰਦਿਆ ਕਰਦਾ, ਅੱਗੇ ਵੀ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਪੰਜਾਬੀਆਂ ਨੂੰ ਕਿ ਇੱਦਾਂ ਦੇ ਲੋਕ ਅੱਗੇ ਵੀ ਆਉਣਗੇ। ਜਿੱਦਾਂ ਦਾ ਐਲਾਨ ਕੀਤਾ ਲੱਖੇ ਨੇ ਮੌੜ ਤੋਂ ਲੜਨ ਦੇ ਲਈ, ਯਾਰ ਤਰਥੱਲੀ ਮੱਚੀ ਪਈ ਆ ਇਹਨਾਂ ਲੀਡਰਾਂ 'ਚ, ਇਹਨਾਂ ਅਕਾਲੀਆਂ ਕਾਂਗਰਸੀਆਂ 'ਚ। ਅਕਾਲੀ ਕਹਿੰਦੇ ਸਾਡੇ 'ਚ ਆ ਜਾ, ਅਸੀਂ ਤੈਨੂੰ 3-5 ਸੀਟਾਂ ਦੇ ਦਾਣੇ ਆ। ਕਾਂਗਰਸ ਕਹਿੰਦੇ ਸਾਡੇ 'ਚ ਆ ਜਾ, ਜਿੱਥੋਂ ਮਰਜ਼ੀ ਸੀਟ ਲੜ ਲੈ। ਉਹ ਤੁਸੀਂ ਹੋਰਾਂ ਨੂੰ ਖਰੀਦ ਸਕਦੇ ਹੋ, ਲੱਖੇ ਦਾ ਕਿਰਦਾਰ ਨਹੀਂ ਵਿਕੂਗਾ, ਤੁਸੀਂ ਹੋਰਾਂ ਨੂੰ ਖਰੀਦ ਸਕਦੇ ਹੋ। ਆਹ ਹੋਰ ਲੱਲੀਆਂ ਛੱਲੀਆਂ ਵਿਕ ਸਕਦੀਆਂ ਨੇ, ਪਰ ਲੱਖਾਂ ਨਹੀਂ ਵਿਕੂਗਾ, ਤੁਹਾਨੂੰ ਮੈਂ ਇਹ ਗੱਲ ਗਾਰੰਟੀ ਨਾਲ ਕਹਿਣਾ। ਵਧੇਰੀ ਜਾਣਕਾਰੀ ਲਈ ਲਾਈਕ ਕਰੋ ਸਾਡੇ ਫੇਸਬੁੱਕ ਪੇਜ ਨੂੰ ਤੇ ਸਬਸਕ੍ਰਾਈਬ ਕਰੋ ਯੂਟਿਊਬ ਚੈਨਲ ਨੂੰ ਤੇ ਇੰਸਟਾਗ੍ਰਾਮ ਨੂੰ ਫੋਲੋ ਕਰਨਾ ਨਾ ਭੁੱਲਿਓ।